उम्मीद कर रहे हैं बोले साडे व्लॉग भी अच्छे बन जाए ते अस्सलाम वालेकुम वेलकम बैक साडे नवे व्लॉग दे विच तुहानू सारेयां नू तैयार हो गईयां ते मैं व्लॉग शुरू कर लिया बाकी कुछ तैयार हो रहे ने ते कुछ हो जांदे ने उन्नी देर तुसी जाके मेरे चैनल नू सब्सक्राइब करो ते वीडियो नू लाइक करो ठीक है ते असी हुण दोपहर दे टाइम मैं व्लॉग शुरू कर लिया इस टाइम दोपहर दा हो रिहा ते खाना हर कोई कह रहा खाना दे दे पका के साले खाना बनन आ लै ते मैं क्या खाना बनाने तो पहले तुम खा दे आज की पका रहे हैं तो चलो आप खाने लग चलते हैं। चलो जी दोपहर अजाना भी शुरू हो गई हैं इतने मैं चढ़ाते ने मसर असं प्रैशर कुकर मसर बनाने लगे हैं नाल बनाने लगे हैं चावल ठीक है तो ये चावल मैं बना रही हाँ तो थोड़ी जिन्हें अजाना हो जाए ने उस तो बाद अगे गल करनी है। चलो जी मैं मसरा प्रैशर कुकर च पा के प्रैशर की सीटी लाती है आप ही तुकिया टुटिया हो जाने आ दो एक मंगाई थी दो आ गई पर ख्याल ना पहले तो पाल ना पढ़ी लिखे थोड़ी सी जाहिला की हरकत तो कर लिए गोले ए फ्यू मोमेंट्स लेटर चलो जी मैं भी बात दिन ने मैंने खोला नु गिफ्ट ने ना देता तो मैं सिर्फ नाराज था ते वो व्लॉग बना जरिए बना ले जाए कोई बात नहीं हां एक अम्मी ने प्यार में एक सोने लिया अपने तो छोटे छोटे एक अखा च पानी आ जाता है सारा मेकअप बंदे का रुड़ जाता है पसीने तू दस दे सही किस चीज़ का ब्लॉग बन रहे आहो जरा गिफ्ट आया ना उस ब्लॉग बन रहे तो तुम मैं किमें दसा है डब्बे बने डब्बे दिखा सकते हैं यह चीज़ असं मंगाई है स्टैंड तो इस मोबाइल से बन रहा तुम कमेंट करके दसना है कि वीडियो किस तरह की अच्छ बननी है ठीक है स्टैंड अच्छा रहा कि बुरा रहा कि रिजल्ट ने चलो जी मैं हूँ ना मसर वेखो बन गए ने 20 मिनट का प्रैशर लाया सोने करके मजदार ने बढ़ जाने तक एक्साइटमेंट है मैं टाइम ही नहीं देखे बस अंदाजन 20 मिनट हो एक बार भी गर्म हो गया पतीला खा भाई मैं गला लगी लगे तो प्याज छिल भी रहा तो हम अच्छी चावल बनाने लगी हैं चावल मैं धो तो के रख दीते ने बेन लो ठीक है धो के हवा बड़ी सुनी जा रही है फटाफट तड़का लाने मसरा चावल तैयार करने उस तो अगे तुम गल कर ठीक है उन्नी च
ਚਲੋ ਜੀ ਮਸਰਾਂ ਦਾ ਤੜਕਾ ਤਿਆਰ ਹੋ ਗਿਆ ਹੁਣ ਜੀ ਤੜਕਾ ਲਾ ਪਾ ਤੇ ਇੱਧਰ ਨਾਲ ਚਾਵਲ ਪੱਕ ਰਹੇ ਨੇ ਤੇ ਨਾਲ ਦੇ ਨਾਲ ਮੈਂ ਤੜਕਾ ਤਿਆਰ ਕਰ ਲਿਆ ਸੀ ਸਿੰਪਲ ਸਾਦਾ ਜੈਸਾ ਇਹਨੂੰ ਕਹਿੰਦੇ ਤੜਕਾ ਕੀ ਤੜਕਾ ਮੈਂ ਤੜਕਾ ਲਾਤਾ ਮਸਾ ਤਿਆਰ ਨੇ ਪਰਫੈਕਟ ਠੀਕ ਹੈ ਹੁਣ ਚਾਵਲ ਇੰਤਜ਼ਾਰ ਹੋ ਰਿਹਾ ਚਾਵਲ ਕਦੋਂ ਫੜਨ ਤੇ ਕਦੋਂ ਅਸੀਂ ਖਾਈਏ ਬਸ ਟਾਈਮ ਬੜਾ ਹੋ ਗਿਆ ਬੱਤੀ ਵੀ ਜਾਣ ਵਾਲੀ ਹੋ ਗਈ ਹੈ ਮੇਰੇ ਖਿਆਲ ਤੋਂ ਤੇ ਹੁਣ ਬੱਤੀ ਫਿਰ ਚਲੀ ਜਾਏਗੀ ਅਸੀਂ ਰੋਟੀ ਰੋਟੀ ਖਾਂਦੇ ਹਾਂ ਬਲਕਿ ਪੱਕ ਤਾਂ ਲੈ ਫਿਰ ਅੱਗੇ ਗੱਲ ਦੱਸਦੇ ਹਾਂ ਤੁਹਾਨੂੰ ਕੀ ਕਰਨ ਲੱਗੇ ਆ ਪਹਿਲੇ ਤੇਰੇ ਨੈਣ ਮੈਂ ਵੇਖੇ ਫਿਰ ਮੈਂ ਵੇਖਿਆ ਤੈਨੂੰ ਨੀ ਪਹਿਲੇ ਤੇਰੇ ਨੈਣ ਮੈਂ ਵੇਖੇ ਫਿਰ ਮੈਂ ਵੇਖਿਆ ਤੈਨੂੰ ਨੀ ਕਿੱਡੇ ਪਿਆਰਾ ਮੁੰਡਾ ਹੈ ਵੇ ਵੇਖਿਆ ਕਦੀ ਤੁਸੀਂ ਐਡਾ ਪਿਆਰਾ ਮੁੰਡਾ ਬੜਾ ਪਿਆਰਾ ਪਿਆਰਾ ਕਿਊਟੂ ਕਿਊਟੂ ਹੈ ਚਲੋ ਜੀ ਅਸੀਂ ਖਾਣੇ ਦੇ ਵਿੱਚ ਬ੍ਰੇਕ ਲਿਆ ਸੀ ਥੋੜ੍ਹੀ ਦੇਰ ਬਾਅਦ ਆਉਣ ਦਾ ਕਿਉਂਕਿ ਬੱਤੀ ਚਲੀ ਗਈ ਆ ਤੇ ਅੰਦਰ ਗਰਮੀ ਹੋ ਗਈ ਸੀ ਅਤੇ ਮੈਂ ਕਿਹਾ ਕਿਉਂ ਨਾ ਲਾਡੀਆਂ ਕੀਤੀਆਂ ਜਨ ਸ਼ਹਜ਼ਾਦੇ ਨਾਲ ਠੀਕ ਹੈ ਹੁਣ ਇਹ ਸੌਂ ਗਿਆ ਵੇਖੋ ਇਹਨੂੰ ਕੋਈ ਦੁਨੀਆਦਾਰੀ ਦਾ ਨਹੀਂ ਪਤਾ ਹੈ ਕੀ ਹੋ ਰਿਹਾ ਕੀ ਨਹੀਂ ਤੂੰ ਨਾ ਵੇਖ ਦੁਨੀਆ ਬੜੀ ਤਿੱਖੀ ਦੁਨੀਆ ਹੈ ਮਤਲਬ ਪ੍ਰਸਤ ਦੁਨੀਆ ਹੈ ਠੀਕ ਹੈ ਤੂੰ ਨਾ ਪਾਰ ਸੌਂ ਜਾ ਅੱਖਾਂ ਬੰਦ ਕਰਕੇ ਓਕੇ ਚਲੋ ਜੀ ਅਸੀਂ ਖਾਣਾ ਬਣਾ ਲਿਆ ਖਾਣਾ ਖਾਂਦੇ ਤੁਹਾਨੂੰ ਖਵਾਵਾਂਗੇ ਉਨੀ ਦੇਰ ਤੁਸੀਂ ਚੈਨਲ ਦਾ ਵਿੱਚ ਚੈਨਲ ਸਬਸਕ੍ਰਾਈਬ ਕਰੋ A few moments later ਚਲੋ ਜੀ ਚਾਵਲ ਪੱਕ ਗਏ ਨੇ ਚਾਵਲ ਪੱਕਦੇ ਆ ਚ ਇੱਕ ਇੰਟਰਸਟਿੰਗ ਦੀ ਗੱਲ ਆਈ ਹੈ ਕੀ ਹੋ ਰਿਹਾ ਥੱਲੇ ਵੇਖੋ ਤੁਸੀਂ ਕੰਮ ਕਰੋ ਕੰਮ ਦੀ ਗੱਲ ਨਹੀਂ ਐਵੇਂ ਕੋਈ ਗੱਲ ਅੰਮੀ ਨੇ ਕੰਮ ਦਾ ਦਿੱਤਾ ਐਵੇਂ ਉਹ ਕੀ ਐਵੇਂ ਮੈਂ ਤੁਹਾਨੂੰ ਬਰਤਨ ਪਾ ਕੇ ਖਾਂਦੀ ਹਾਂ ਅੰਮੀ ਮੈਂ ਬਰਤਨ ਪਾਉਣ ਦੇ ਵੇਖੋ ਅੰਮੀ ਨੇ ਜਿਵੇਂ ਪਲੇਟ ਖਾਣੇ ਨੇ ਅੱਜ ਚਾਵਲ ਬਣ ਕੇ ਦਿੱਤੇ ਮਸਦਾਰ ਨੇ ਤੁਸੀਂ ਜੋਬ ਚੂਹੇ ਸਾਨੂੰ ਮਿਲ ਗਏ ਚਾਵਲ ਸਾਡੇ ਕੈਮਰਾ ਨਾ ਕਰੋ ਉਹ ਕਿਤੇ ਸੱਚੀ ਮੁੱਚੀ ਤੁਹਾਨੂੰ ਚੋਰ ਨਾ ਬਣਾ ਦੇ ਆਹੋ ਪਲੇਟ ਭਰਨੀ ਆ ਚਾਵਲਾਂ ਦੀ ਇਹ ਮੈਂ ਭਰਨਾ ਉਸ ਅੱਗੇ ਗੱਲ ਕਰਨੇ ਕਰਨਾ ਚਲੋ ਜੀ ਇਹ ਵੇਖੋ ਮਾਸ਼ਾਅੱਲਾ ਇੰਨੇ ਸਾਰੇ ਚਾਵਲ ਪਾ ਲੈਣੇ ਅਸੀਂ ਰੱਖ ਦਿੰਦੇ ਹਾਂ ਇੱਥੇ ਟੇਬਲ 'ਤੇ ਇਹਨੂੰ ਤੂੰ ਲੁਕਾਉਣਾ ਸੀ ਅੱਜ ਠੀਕ ਹੈ ਅਤੇ ਇਹਦੇ ਨਾਲ ਮਸਰ ਪਾਣੇ ਨੇ ਡੋਂਗੇ 'ਚ ਉਹ ਵੀ ਮੈਂ ਪਾ ਲਈ ਹਾਂ ਇੱਕ ਤਾਂ ਜਗ੍ਹਾ ਥੋੜ੍ਹੀ ਰਹਿ ਗਈ ਆ ਡੋਂਗੇ 'ਚ ਮਸਰ ਪਾਉਣੇ ਨੇ ਚਲੋ ਜੀ ਮਾਸ਼ਾਅੱਲਾ ਦੇ ਮਜ਼ੇਦਾਰ ਦਾਲ ਮੱਖਣੀ ਲੱਗ ਰਹੀ ਤੁਹਾਨੂੰ ਦਾਲ ਮੱਖਣੀ ਚਾਵਲ ਨਹੀਂ ਮਜ਼ੇਦਾਰ ਬਣੇ ਹੈਂ ਚਲੋ ਜੀ ਜ਼ਰਾ ਵੀ ਨਹੀਂ ਦਿਲ ਕਰ ਰਿਹਾ ਇਹ ਵੀ ਇੱਥੇ ਰੱਖ ਦਿੰਦੇ ਆ A few moments later ਰੋਜ਼ ਅਸੀਂ ਖਾਣਾ ਬਣਾਉਂਦੇ ਹਾਂ ਪਲੇਟ ਪਾਈਦਾ ਆਉਣ ਤੋਂ ਬਾਅਦ ਬਿਸਮਿਲ੍ਲਾ ਪੜ੍ਹੀ ਦੀ ਦੁਆ ਮੰਗੀ ਦੀ ਫਿਰ ਖਾ ਲਈਦਾ ਠੀਕ ਆ ਉਸ ਤੋਂ ਬਾਅਦ ਫਿਰ ਸੌਂ ਜਾਈਦਾ ਕੰਮ ਅੱਜ ਥੋੜ੍ਹਾ ਜਿਹਾ ਡਿਫਰੈਂਟ ਹੋ ਗਿਆ ਤੁਹਾਨੂੰ ਪਤਾ 2024 ਖਤਮ ਹੋਣਾ ਲੈ ਤਾਂ ਅਸੀਂ ਉਹਨੂੰ ਥੋੜ੍ਹਾ ਜਿਹਾ ਯੂਨੀਕ ਕਰ ਰਹੇ ਹਾਂ ਵਧੀਆ ਸਾਡੇ ਜਵਾਬ ਵੀ ਅੱਛੇ ਬਣ ਜਾ ਅਤੇ 2024 ਸਹੀ ਦੱਸ ਤਾਂ ਸਹੀ ਹੋ ਜਾਏਗਾ
ਮੈਂ ਵੀ ਇੱਕ ਇੱਕ ਕੀ ਬਾਰ ਬਾਰ ਫਲਿੱਪ ਕਰ ਰਹੇ ਹੋ ਇੱਕ ਇੱਕ ਫਲਿੱਪ ਕਰ ਇਹਨੇ ਜਿਆਦਾ ਫਲਿੱਪ ਕਿਉਂ ਕੀਤੇ ਨੇ ਅਮੀ ਤੁਹਾਡੀ ਨੀਅਤ ਨੀ ਹੈ ਇੱਕ ਚਮਚ ਨਹੀਂ ਨਹੀਂ ਆਪਣੀ ਕਰੀ ਇੱਕ ਮਿੰਟ ਕੀ ਕਹਿ ਰਹੇ ਹੈ ਚਲੋ ਆਪਣੀ ਜਗ੍ਹਾ ਕਹਿੰਦਾ ਮੈਨੂੰ ਵੀ ਪਾ ਲੈ ਕਮੈਂਟ ਕਰੋ ਓਕੇ ਜੀ ਫਿਰ ਅੱਲਾ ਹਾਫਿਜ਼।